وسلم عليك يا شان
نظرہ از در کا شان کسے نیست بجز درد تو در خانہ ما بھیجا بان درا گرب آئی فارسی دا خاص طور سے مکدا ہی جانا ہے، نہ کو سمجھنے والا لفظ ہے نہ سمجھانے والا لفظ ہے۔ یہ وہ شعر نے جڑے ترے مہینے میں ڈھونڈتا رہا، کیسٹا والے پوچھتا رہا، نعت خانہ پوچھے کہ نبینے آفت سن حبیب ہے، حبیب احمد سفید داڑی تھی، ساڈے اتنے بھی دو ترے واری صرف وہ تشریف لیا ہے اگو کے آدھے سن، تو 18 سال انہیں نعت پڑھی تو میں واز کیتا چھاؤنی۔ شیخ عبد القادر جیلانی رحمت اللہ علیہ دے یہ شعر پڑھتے ہوں سن، تو کوئی 2 مہینے ہو گئے سوچدیا لبن کدھروں نہ کنے کنے پیسے دیتے بندیاں نو کرائے دیتے، جڑے ٹیپ آنی کیسٹ تے ہور ہونی۔ اج مینو خیال آیا دا پاک نے پایا بھی شیخ عبد القادر جیلانی رحمت اللہ علیہ دیاں تماں پئیاں ہی نے، لوکاں دے عام دیوان چھپے نے۔ منڈے نے میں شہر کلیا بھی جا اتھوں کتاباں لیاونے ہاں، پوچھی ہاں بھی شیخ صاحب دا بھی کوئی دیوان چھپیا ہے؟ آپ تو اگے بھی عرض کیتا سی بھی فارسی ہوں نسل نے ادھور تے عرب بغداد آ کے عرباں دے بھی استاد کلا ہے، فارسی کلام بھی ہے، یہ لوگوں نے بہت گھٹ پتہ ہے فارسی کلام بھی ہے۔
ਇਹ ਵਾਫਿਜ ਸਾਹਿਬ ਨਬੀ ਨੇ ਅੱਠ ਸ਼ੇਰ ਨੇ ਪੜ੍ਹਦੇ ਹੁੰਦੇ ਸਨ। ਇਹ ਮੈਂ ਮੁਹੰਮਦ ਯੂਸਫ ਆਪਣਾ ਬੜਾ ਮੁਹੱਬਤ ਚ ਪਿਆਰ ਚ ਇਹਦਾ ਬਾਪ ਵੀ ਮਾਸ਼ਾ ਅੱਲਾ ਦਾਖਲੇ ਸਿਲਸਿਲਾ ਨਫੀ ਬੰਦੀਆ ਹੈ ਇਹ ਵੀ ਹੈ। ਤੋ ਇਹਨੂੰ ਮੈਂ ਅੱਜ ਫਿਰ ਦੱਸਿਆ, ਮੈਂ ਕਿਹਾ ਯਾਰ ਹਾਫਿਜ਼ਾਂ ਦੀ ਤਰਜ਼ ਇਹ ਸੀ ਅਤੇ ਸ਼ੇਰ ਹੈ ਨੇ ਅਤੇ ਫਾਰਸੀ ਦੇ ਰੌਕੀ ਹੈ, ਤੂੰ ਤਰੈ ਸ਼ੇਰ ਹੀ ਪੀਰ ਸਾਹਿਬ ਦੇ ਬਰਕਤ ਵਾਲੇ ਲੈ ਚੱਲ। ਅਤੇ ਇਹ ਉਹ ਸ਼ੇਰ ਅੱਜ ਬਾਅਦ ਚੂੰ ਅਤੇ ਮੁਹਰਮ ਸ਼ਰੀਫ ਦਾ ਕਰਨਾ ਸੀ ਅਤੇ ਉਂਝ ਮੇਰਾ ਜੀ ਇਹ ਕਰਦਾ ਸੀ ਅਤੇ ਪੀਰ ਸਾਹਿਬ ਦੇ ਨਸਰੋਂ ਸ਼ੇਰਾਂ ਤੋਂ ਚੌਂ ਤੋਂ ਸ਼ੁਰੂ ਕਰ। ਪੜ੍ਹ ਕਤਨ ਸਹੀ ਮੇਰੇ ਕੋਲੋਂ ਐਵੇਂ ਕਹਿਣਾ ਸਾਰੇ ਦਰੂ ਸ਼ਰੀਫ ਪੜ੍ਹੋ ਵਸਲਮ ਯਾਰ ਅੱਗੋਂ ਆਖਣ ਮੇਰੇ ਉਮਤੀਆ ਗਿਆ ਨਾ ਕਿਸੇ ਦਰਦ ਨਾਲ ਗੱਲ ਕਰ। ਇਹ ਦਰੂਦ ਸ਼ਰੀਫ ਦੀ ਤਰਜ਼ ਮੈਂ ਇਸ ਗੱਲੇ ਲਾਈ ਕਿ ਸ਼ੇਰ ਇਸ ਵਜ਼ਨ ਵਿੱਚ ਨੇ, ਇਸ ਵੇਲੇ ਮੇਰੀ ਤਾਕਤ ਨਹੀਂ, ਅਗਲੀ ਵਾਰੀ ਸਾਰੇ ਸੁਣਾ ਦਿਆਂਗਾ ਅਤੇ ਨਾਲੇ ਤਰਜਮਾ ਲਿਖਵਾ ਕੇ ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਦੇ ਦਿਆਂਗਾ। ਇੰਨਾ ਇੰਨਾ ਹੀ ਫੋਟੋ ਸਟੇਟ ਕਰਾ ਕੇ ਆਉਂਦਾ। ਬੇਹਜਾ ਪਾਨਾ ਦਰਾ ਬੇਹਜਾ ਪਾਨਾ ਦਰਾ ਅਲ ਦਰ ਕਾਸ਼ਾ ਦੇਖਿਓ ਹਜ਼ੂਰ ਅਰਜ਼ ਕੀ ਕਰਦੇ ਨੇ ਤੇ ਆਂਦੇ ਨੇ ਯਾ ਅੱਲਾ ਬੇਹਜਾਬ ਹੋ ਕੇ ਮੇਰੇ ਦਿਲ ਦੇ ਦਰਵਾਜ਼ੇ ਵਿੱਚ ਮੇਰੇ ਘਰ ਆ ਜਾ, ਸਾਡੇ ਘਰ ਵੀ ਤੇ ਸਵਾ ਤੇਰੀ ਮੁਹੱਬਤ ਦੇ ਸ਼ਹਿਰ ਰਹੀ ਕੋਈ। ਬੇਹਜਾਬਾ ਅਦਰ ਕਾਸ਼ਾ ਮੇਰਾ ਮਤਲਬ ਕਰਨ ਦਾ ਕਿ ਜਗੈਰ ਦਾ ਅੰਦਰ ਤਸਵਰ ਹੀ ਨਹੀਂ ਰਹਿਣ ਦਿੱਤਾ। ਚੱਲ ਅਗਲੀ ਵਾਰੀ ਸਾਰਾ ਤੁਹਾਨੂੰ ਇਹਦਾ ਸੋਹਣਾ ਛਪਿਆ ਮੰਗਵਾ ਦਿਆਂ। أعوذ بالله من الشيطان الرجيم بسم الله الرحمن الرحيم الحمد لله رب العالمين والعاقبة للمتقين والصلاة والسلام على المرسلين
أما بعد فأعوذ بالله من الشيطان الرجيم بسم الله الرحمن الرحيم مول جی کدھر گئے ہو قولوا لمن يقتل في سبيل الله اموات والله يوم اللہ تبارک و تعالی نے سبحان اللہ ارشاد فرمایا کہ جڑے لوگ اپنی فانی زندگی ساڈے کول جمع کراندے نے اسی اودے عوض وچ باقی زندگی دینے آ جنوں فنا نہیں ہوے جی پے باقی زندگی لینی آ تے فانی زندگی جمع کرا کیا اسی اتنے ایک مور لا دینے آ کہ دنیا والے من جان اس گل نوں کہ لا تقولوا لمن یقتل فی سبیل اللہ جنہاں نے اپنی جان ساڈی سپرد کر دیتی اللہ دے راہ وچ خرچ کر دیتی میں جڑے جان دے دیتی انہاں نوں اے نہ آکھو کہ مر گئے نے لا تقولوا لمن یقتل فی سبیل اللہ جنہاں جان جمع کرا دیتی اس جان نوں پھر فانی نہ آکھو وہ باقی ہو گئی اے وے جنہ اے چاندے نے کہ میری جان نہ جائے والد صاحب رحمت اللہ علیہ کدے کو مر جائے اے آج کل دیکھو نا کہیں جنا کھانا پیر جنا کھانا مولوی جنا کھانا صوفی جنا کھانا موت بیٹ بنے ہیں نا خاصا نہیں گلاں کوئی مر جائے تے فرما دے ہوں دے سن تے مام بندے نہیں سن کو آتے گیڑ دی گل سی کو مر جائے تے آکھے نا جی میاں جی فلانا مر گیا آکھن لگے کھوڑے یار لوگ مر کے ہوں جاندے ہیں یار لوگ مر کے ہوں جاندے ہیں سانو نہ سمجھ آئی بھی کی گل ہے تے پوچھن دی ضرورت نہ پئی تو گل یہ بن گئی بے خبری وچ پریت لگائی بے خبری پریت لگائی ہوش آئی تے تر گیا ماہی اندر نہیں تو والے گل بڑھ جی ملوم باہروں باہر الٹی کا چڑ دیو مینو آپ ہی اندازہ پیا ہوں بھی دعا الٹی الٹی کر چڑی تو فرماندے نہیں اس ویلے بندہ سمجھدا کول ہی آن کہ خیر میں رہ کے آپ پھر پوچھ لاں دے بے خبری وچ پریت لگائی ہو وشیائی تے دل گیا ماہی فرمانے تھے کھڑے لوگ مر کیوں جانتے ہیں جنہیں تفصیل دا مطالعہ کیتا غور کیتا قرآن کریم والے تے پتہ لگا بھی ٹھیک گل ہے اللہ پاک فرماتے ہیں لا تقولوا لمن یقتل فی سبیل اللہ اموات انہوں دا مطلب یہ سی کھڑے مر کیوں جانتے ہیں جان جمع کیوں نہیں کرا چھڑ تقولوا لمن يقتل في سبيل الله انہوں نے مرے نہ آکھو پھر زندہ نے بندہ دہجی زندہ نے لا تقولوا ذرا عربی قیدے نو سمجھی جائے ہو قولو دے میں نے نہ آکھو قول وچوں لفظ ہے کالا اس نے کہا یقولو وہ کہتا ہے اے نہ آکھو ہے مریے نے بندے سوچیا بھی یہ تو گل تھی کہ اللہ پاکاں دے نہ آکھو سی نہیں آندے پر ان بندے گل کر دے نا ان یار سوچتے ہوں دی نہ مر گئے نا قول دے بعد کیڑی شے پیدا ہوں دیئے سوچ
ਇਲਮੀ ਗੱਲ ਦੇ ਗੌਰ ਕਰਨਾ। ਆਖਣ ਦੇ ਬਾਅਦ ਆਖਣ ਦੇ ਨਹੀਂ ਆਖਦੇ ਨਹੀਂ ਅਸੀਂ, ਤੇ ਪਿੱਛੇ ਕੀ ਰਹਿ ਗਿਆ? ਬੋਲ ਛੱਡੋ ਸੋਚ ਯਾਰ, ਸੋਚ ਤੇ ਹੈ ਨਾ ਜੈ ਹੁਣ ਆਉਂਦੇ ਨੇ ਨਾ ਬੰਦੇ, ਉਹਦਾ ਜਵਾਬ ਅੱਲਾਹ ਤਾਲਾ ਚੌਥੇ ਸਪਾਰੇ ਚ ਦਿੱਤਾ। فَمَن وَلَا تَحْسَبَنَّ الَّذِينَ قُتِلُوا فِي سَبِيلِ اللَّهِ أَمْوَاتًا سوچ نو مقایا چوتھے سپارے جا اے دوجا لا تقولوا لمن يقتل في سبيل الله أموات ਚੌਥੇ ਜਿਹਦਾ ਜਵਾਬ ਦਿੱਤਾ। ਵੇਖੋ ਮਤੇ ਤੂੰ ਆਖੀ ਅਸੀਂ ਨਹੀਂ ਆਉਂਦੇ ਡਰਦੇ ਰੱਬ ਕੋਲੋਂ, ਪਰ ਹੈ ਤੇ ਸੋਚ ਤੇ ਹੈ ਨਾ। ਫਰਮਾਇਆ ਵਲਾ ਤਹਸਬੰਨ ਲਦੀਨਾ ਕੁਤਲੂ ਫੀ ਸਬੀਲਿਲਾਹਿ ਅਮਵਾਤਾਂ, ਇਹ ਹੁਨਰ ਨਹੀਂ ਤਾਂ ਥੋੜ੍ਹੀ ਬਹੁਤੀ ਵੀ ਵਾਕਫੀ ਹੋਵੇ ਤੇ ਸਾਹਸਾ ਬੰਨਾ ਦੇ ਮੈਨੇ ਨੇ ਸੋਚੀ ਵੀ ਨਾ। ਬੜੀ ਕਾਬਲੇ ਦਾਦ ਗੱਲ ਹੈ। ਇੱਕ ਤੇ ਨਾ ਆਖੀ ਨਾ, ਇਹ ਨਾ ਮਤ ਡਰਦਾ ਆਖੇ ਨਾ ਤੇ ਸੋਚੇ ਪਿਆ, ਜਿੱਥੇ ਪੇਸ਼ ਨਾ ਜਾਏ ਉੱਥੇ ਸੋਚ ਤੇ ਜਾਂਦੀ ਹੈ ਨਾ। ਸੁਭਾਨ ਅੱਲਾਹ, ਗੁਮਾਨ ਵੀ ਨਾ ਕਰੀ। ਵਲਾ ਤਹਸਬੰਨ ਲਦੀਨਾ ਕੁਤਿਬੂ ਫਲਾ ਤਹਸਬੰਨ ਲਦੀਨਾ ਕੁਤਿਲੂ ਫੀ ਸਬੀਲਿਲਾਹਿ ਅਮਵਾਤਾ, ਇੱਥੇ ਅਮਵਾਤਾ ਆਖਿਆ ਉੱਥੇ ਅਮਵਾਤ। ਸੋਚ ਪੈਦਾ ਹੁੰਦੀ ਹੈ, ਅੱਛਾ ਯਾਰ ਸੋਚਦੇ ਵੀ ਨਹੀਂ ਅਸੀਂ, ਪਰ ਖਰੇ ਕਿੱਥੇ ਨੇ ਫਸੇ ਹੋਏ ਹੁੰਦਾ ਹੈ, ਖੁਦਾ ਨਾ ਹਾਦਸਾ ਕੋਈ ਬੱਚਾ ਗੁਆਚ ਜਾਏ ਕੋਈ ਫੌਤ ਹੋ ਜਾਏ ਤੇ ਬੰਦਾ ਗੁਮਾਨ ਤੇ ਪਿਆ, ਸੋਚ ਪਈ ਆਉਂਦੀ ਵੱਧਦੀ ਹੈ ਨਾ, ਖਿਆਲ ਪੈਦਾ ਹੋਇਆ ਆਉਂਦੇ ਵੀ ਨਹੀਂ ਅਸੀਂ ਤੇ ਸੋਚਦੇ ਵੀ ਨਹੀਂ, ਪਰ ਖਰੇ ਹੁਣ ਹੈ ਨੀ ਕਿੱਥੇ। جواب دیتا ولا تحسبن الذين قتلوا في سبيل الله امواتا اور ان کے نہیں کدھرے بل احیاء ان فکر نہ کرے او زندہ نے ماشاءاللہ اے بڈیاں ساڈے کول کئی ہوندے جی منڈا کنے دن ہوئے لبدا نہیں ویکھواں جیوندا تے ہے ਉਹਨਾਂ ਲੋਕਾਂ ਆਖਿਆ ਵੀ ਯਾਰ ਲਾ ਤੇਰੇ ਰਾਹ ਤਾਂ ਜਾਣ ਦਿੱਤੀ, ਸਾਡੇ ਘਰ ਦੇ ਰੋਂਦੇ ਹੋਣਗੇ ਉਡੀਕਦੇ ਹੋਣਗੇ, ਉਹਨਾਂ ਨੂੰ ਪਤਾ ਤੇ ਦੱਸ ਛੱਡੋ। ਫਰਮਾਇਆ ਤੁਸਾਂ ਸਾਡੇ ਲਈ ਇੰਨਾ ਕੁਝ ਕੀਤਾ ਏ, ਅਸੀਂ ਤੁਹਾਡਾ ਸੁਨੇਹਾ ਦੇ ਛੱਡਨੇ ਆਂ। ਹੋਏ ਕਿੱਥੇ ਨੇ ਇੰਦਾ ਰੱਬੇ ਹਿਮ ਆਪਣੇ ਰੱਬ ਕੋਲ। ਬਰਕਤ ਸਾਰੀ ਪੀਰ ਸਾਹਿਬ ਦੇ ਸ਼ੇਰ ਤੋਂ ਸ਼ੁਰੂ ਹੋਈ ਹੈ ਤੇ ਦਰੂਦ ਸ਼ਰੀਫ ਦੀ ਤਰਜ਼ ਤੋਂ। ਗੱਲ ਯਾਦ ਰੱਖਿਓ, ਪਹਿਲੋਂ ਹੀ ਮੁੰਡਾ ਆਉਂਦਾ ਬੇਬੇ, ਉਹ ਨਹੀਂ ਪਰਵਾਹ ਕਰਦੀ ਬੇਬੇ, ਆਏ ਬੇਬੇ ਕਿੱਥੇ ਬੇਬੇ, ਜੇ ਦਰਦ ਹੱਦ ਤੇ ਗੁਜ਼ਰਦਾ ਤੇ ਬੇਬੇ ਆਉਂਦੀ ਹੈ ਮੈਂ ਸਦਕੇ ਜਾਮ ਤੂੰ ਕਿੱਥੇ ਵੇ ਮੈਂ ਇਸ ਤਰ੍ਹਾਂ ਰਸੂਲ ਉੱਲਾ ਨੂੰ ਪੁਕਾਰ ਤੇਰੇ ਦਰਦ ਉੱਤੇ ਆਪ ਆ ਜਾਣ। ਦਫਨ ਮੇਰੀ ਕਬਰ ਕਬ ਦਫ ਲਾਸ਼ ਮੇਰੀ ਨੂੰ
دفن نہ کرنا میاں محمد صاحب عشق دی گل لاش مری نو دفن نہ کرنا جد تک آپ نہ آوے لاش تر چھڑ دین کوئی تو آ لے فریقہ تو آ لے لاش مری نو دفن نہ کرنا جد تک آپ نہ آوے آپ آ جنازہ کرسی آپ آ دفناوے تلک پیدا ہو جائے فرمایا اندا رب ہم اپنے رب کو نے فلا تحسبن الذين قتلوا في سبيل الله امواتا بل احياء زندہ ہیں اندا رب ہم رب کے پاس ہیں پھر خیال ہوندا ہے ان تے اللہ کو اللہ اپنی کوئی نہیں کھاندا او وی نہ بھکھے ہی ہون اللہ دی تے صفت ہے تے انہاں دی صفت نہیں فرمایا یرزاقون او رزق بھی دیے جاندے نے پھر خیال ہوندا ہے ساڈے کولوں علیحدہ ہو کے دکھ تے ضرور ہوے گا اندا رب ہم ادو چنگا تھان کیڑا کدے کول ہونا ہے یرزقونا رزق دیتا جاندا ہے پر خوش تے نہیں نا ہونے تسی بھی سمجھتی ہو نا بہنا کچھ ہوئے تے پھر خوش کتنے ہونا ہے اللہ تعالیٰ فرما دینے والا تحسبن الذین قتلوا فی سبیل اللہ امواتا ادو نفیس شرح کاٹی ہوئے گی اندا ربہم اللہ کول نے یرزقونا رزق دیتے جاندے نے تے گسے تے ہون گے کہ نہیں نہیں او اونوں ملے نے جنوں مل کے اور کسے دے ملن دی خواہش ہی نہیں اندا ربہم یرزقو رزق بھی دیتے جاندے نے فرحین تے خوش بھی نے کدے نال خوش نے فرحین بما آتاہم اللہ من فضلہ جو کچھ اپنے فضل نال اللہ تعالی انہاں نوں عطا کیتا ہے وہ بڑے خوش نے یہ عشق کہانی ہے کہ حدیث وچ آتا ہے اللہ تعالی پوچھن گے فرمان گے شہدا نو تو اینا کچھ کیتا ہے اساں بھی تیرے تے بڑا کرم کیتا ہے پر یہ داسنا کو خواہش ہے اور آکھن گے مولا کریما کہ کوئی خواہش جو مزہ آیا تیرے راہ جان دین دا پھر بھیج تے پھر جان لے پھر دے تے پھر لے پھر دے تے پھر لے جڑا مزہ تیرے راہ جان دین تے آیا جی کردا اسی طرح ہی دیندے جائیے
ਇਹ ਮਿਸਾਲ ਦੇ ਕੇ ਹਜ਼ੂਰ ਸੱਲਾ ਸਲਮ ਫਰਮਾਇਆ ਵੀ ਤੁਸੀਂ ਖੁਦ ਮਹਿਸੂਸ ਕਰੋ ਇਹ ਨਿੱਕੀ ਜਿਹੀ ਲਜ਼ਤ ਨਹੀਂ ਜੇ ਥੋੜ੍ਹੀ ਲਜ਼ਤ ਵਾਲੀ ਹੁੰਦੀ ਜਾਂ ਕੋਈ ਔਖੀ ਗੱਲ ਹੁੰਦੀ ਜਾਂ ਕੋਈ ਦੁੱਖ ਵਾਲੀ ਗੱਲ ਹੁੰਦੀ ਤੇ ਕਿਉਂ ਆਉਂਦੇ ਇਹ ਤੇ ਉਹ ਦੁੱਖ ਹੈ ਜੇ ਸੋਣਾ ਮੇਰੇ ਦੁੱਖ ਵਿੱਚ ਰਾਜ਼ੀ ਤੇ ਮੈਂ ਸੁੱਖਾਂ ਨੂੰ ਚੁੱਲ ਪਾਵਾਂ ਅੱਲਾ ਤਬਾਰਕ ਵਾ ਤਾਲਾ ਜੇ ਇਸ ਤਰ੍ਹਾਂ ਖੁਸ਼ ਹੈ ਅੱਲਾ ਦੇ ਬੰਦੇ ਅੱਲਾ ਦੀ ਰਜ਼ਾ ਵਿੱਚ ਖੁਸ਼ ਰਹਿੰਦੇ ਨੇ ਹਰ ਰੰਗ ਮੈਂ ਰਾਜ਼ੀ ਬਰ ਰਜ਼ਾ ਹੋ ਕੇ ਮਜ਼ਾ ਦੇਖ ਦੁਨੀਆ ਹੀ ਮੈਂ ਦੁਨੀਆ ਹੀ ਮੈਂ ਬੈਠੇ ਹੋਏ ਜੰਨਤ ਕਾ ਮਜ਼ਾ ਦੇਖ ਇਹ ਕਿਸ ਸ਼ਾਨ ਦੇ ਲੋਕ ਨੇ ਅਸਲ ਬਾਤ ਇਹ ਵੀ ਜਿੱਡੀ ਜਮਾਤ ਵੱਡੀ ਉਹਦਾ ਇਮਤਿਹਾਨ ਔਖਾ ਜਿੰਨੀ ਜਮਾਤ ਵੱਡੀ ਉਹਨਾਂ ਜ ਇਮਤਿਹਾਨ ਵੱਡਾ ਨਹੀਂ ਪਹਿਲਾਂ ਕੀ ਨਹੀਂ ਨਹੀਂ ਦੇਖਣ ਵਾਲੀ ਇਹ ਗੱਲ ਹੈ ਕਿ ਜਿੰਨੀ ਸ਼ਾਨ ਆਪ ਦੀ ਵੱਡੀ ਹੈ ਇਸੇ ਤਰ੍ਹਾਂ ਇਮਤਿਹਾਨ ਵੱਡਾ ਹੈ ਚੌਦਾਂ ਤਬਾਰਕ ਵਾ ਤਾਲਾ ਨੇ ਤਸੱਲੀ ਕਰਾ ਦਿੱਤੀ ਪਿਛਲਿਆਂ ਦੀ ਕਹਿੰਦਾ ਰੱਬੇ ਹਿਮ ਯੁਰਦਾ ਕੂਨਾ ਫਰੇ ਹੀਨਾ ਬਿਮਾਤਾ ਮੁੱਲਾ ਮਿਨ ਫਜਲੇ ਬਾਕੀ ਇਹ ਆਸਲੇ ਉਮਰ ਨੇ ਸਾਰੇ ਰਹੇ ਯਾਰੇ ਕਰਦਮ ਹਾਫਿਜ਼ ਸ਼ਿਰਾਜ਼ੀ ਨੇ ਰਹਿਮਤ ਅੱਲਾਹ ਅਲੈਹ ਆਂਦੇ ਨੇ ਮੈਂ ਆਪਣੀ ਸਾਰੀ ਉਮਰ ਦਾ ਨਿਚੋੜ ਅਤੇ ਬਾਲ ਬੱਚੇ ਅਤੇ ਸਭ ਕੁਝ ਮਾਲੋ ਮਤਾ ਆਪਣੇ ਯਾਰ ਦੇ ਗਮ ਵਿੱਚ ਆਪਣੇ ਯਾਰ ਦੇ ਇਸ਼ੂ ਵਿੱਚ ਲੁਟਾ ਦਿੱਤਾ ਆਸਲੇ ਉਮਰ ਨੇ ਸਾਰੇ ਰਹੇ ਯਾਰੇ ਕਰਦਮ ਅਤੇ ਫਿਰ ਮੈਨੂੰ ਕੋਈ ਦੁੱਖ ਹੈ ਵੀ ਮੈਂ ਕਿਉਂ ਲੁਟਾਇਆ ਨਹੀਂ ਛੱਦ ਮੱਦ ਜ਼ਿੰਦਗੀ ਏ ਖੇਸ਼ ਕਿ ਕਾਰੇ ਕਰਦਮ ਮੈਨੂੰ ਆਪਣੀ ਜ਼ਿੰਦਗੀ ਵਿੱਚ ਇਸ ਜ਼ਿੰਦਗੀ ਦੇ ਮਾਲੂਮਤਾ ਲੁਟਾਉਣ ਵਿੱਚ ਮੈਂ ਖੁਸ਼ ਹਾਂ ਕਿ ਮੈਂ ਕੋਈ ਕੰਮ ਕੀਤਾ ਅਤੇ ਕਿਸੇ ਥਾਂ ਲਾਇਆ ਆਸਲੇ ਉਮਰ ਨਿਸਾਰੇ ਰਹੇ ਯਾਰੇ ਕਰਦਮ ਛੱਦ ਮੱਦ ਜ਼ਿੰਦਗੀ ਏ ਖੇਸ਼ ਕਿ ਕਾਰੇ ਕਰਦਮ ਐਸੀ ਜ਼ਿੰਦਗੀ ਧੁੰਮਾਂ ਪੈ ਗਈਆਂ ਫਰਮਾਉਂਦੇ ਨੇ ਇਸ ਤਰ੍ਹਾਂ ਆਪਣੀ ਜ਼ਿੰਦਗੀ ਅੱਲਾ ਦੀ ਰਾਹ ਵਿੱਚ ਦੇ ਕਿ ਇੱਕ ਧੁੰਮਾਂ ਪੈ ਜਾਣ ਤੇਰਾ ਨਾਂ ਰਹਿ ਜਾਏ ਦੁਨੀਆਂ 'ਤੇ ਜ਼ਿੰਦਗੀ ਹੀ ਜ਼ਿੰਦਗੀ ਤੇਰੀ ਹਯਾਤ ਐ ਹਯਾਤ ਅੰਦਰ ਹਯਾਤ ਅੰਦਰ ਹਯਾਤ ਕੱਲ ਦੋ ਬਹੁਤ ਬੜੇ ਫਾਜ਼ਲ ਆਏ ਹੋਏ ਸਨ ਅਤੇ ਇਹ ਗੱਲ ਛਿੜ ਪਈ ਅਤੇ ਮੈਂ ਉਹਨਾਂ ਨੇ ਕਿ ਸ਼ੇਰ ਸੁਣਾਇਆ ਬਹੁਤ ਖੁਸ਼ ਹੋਏ ਅੱਲਾ ਤਾਲਾ ਕੋਲ ਲੋਕ ਜਿਸ ਵਕਤ ਜਾਣਗੇ ਅਤੇ ਜ਼ਿੰਦਗੀ ਹੀ ਜ਼ਿੰਦਗੀ ਤੇਰੀ ਹਯਾਤ ਹੈ ਹਯਾਤ ਅੰਦਰ ਹਯਾਤ ਅੰਦਰ ਹਯਾਤ ਇੱਕ ਐਸੀ ਜ਼ਿੰਦਗੀ ਮਿਲੇਗੀ ਜਿਹਦੇ ਵਿੱਚ ਹਰ ਲਮ੍ਹਾ ਦੇ ਬਾਅਦ ਨਵੀਂ ਚਮਕ ਦਮਕ ਅਤੇ ਆਬੋ ਤਾਬ ਹੋਵੇਗੀ ਇਹ ਜ਼ਿੰਦਗੀ ਨਹੀਂ ਫਿਰ ਹੋਵੇਗੀ ਹੋਰ ਹੋਵੇਗੀ ਫਿਰ ਹੋਰ ਹੋਵੇਗੀ ਜਿਹੜੇ ਵੇਲੇ ਅੱਲਾ ਤਬਾਰਕ ਵਾ ਤਾਲਾ ਦਾ ਜਮਾਲ ਵੇਖਣਗੇ ਨੇਕ ਮਰਦਾਂ ਦਾ ਨਹੀਂ ਮੰਦਰ ਨਹੀਂ ਉਹ ਨੇਕ ਮਰਦਾਂ ਨੂੰ ਨਿਮਤਾਂ ਦੇ ਵਿੱਚ ਨਿਮਤਾਂ ਤੁਸਾਂ ਕਦੇ ਥੋੜ੍ਹੇ ਵੇਖਿਆ ਹੋਵੇ ਮੈਂ ਵੀ ਵੇਖਿਆ ਵਾਲਦ ਸਾਹਿਬ ਲਿਆਉਂਦੇ ਹੁੰਦੇ ਨੇ ਜਿਹੜੇ ਭਾਂਡੇ ਬਣੇ ਇੱਕ ਡੱਬੀ ਖੋਲਣੀ ਵਿੱਚ ਇੱਕ ਹੋਰ ਡੱਬੀ ਨਿਕਲਣੀ ਹੋਰ ਰੰਗ ਦੀ ਹੋਣੀ ਖੋਲਣੀ ਅਤੇ ਹੋਰ ਨਿਕਲਣੀ ਨੇਕ ਮਰਦਾਂ ਦਾ ਨਹੀਂ ਮੰਦਰ ਨਹੀਂ ਨੇਕ ਮਰਦਾਂ ਨੂੰ ਨਿਮਤਾਂ ਦੇ ਵਿੱਚੋਂ ਨਿਮਤਾਂ ਮਿਲਣਗੀਆਂ ਕਿਸੇ ਨੂੰ ਦੁੱਧ ਦੀਆਂ ਨਹਿਰਾਂ ਕਿਸੇ ਨੂੰ ਗੁਰਾਂ ਕਿਸੇ ਨੂੰ ਸਿਆਉ ਕਿਸੇ ਨੂੰ
ਸ਼ਾਇਦ ਕਿਸੇ ਨੂੰ ਕੁਛ ਹੈ ਕਿਸੇ ਨੂੰ ਕੁਛ ਹੈ ਸੁਭਾਨ ਅੱਲਾ ਨੇਕ ਮਰਦਾਂ ਰਾ ਨਾਈਮ ਅੰਦਰ ਨਾਈਮ ਇਸ਼ਕ ਬਾਜ਼ਾਂ ਰਾ ਉਹ ਨੇਕਾਂ ਮਰਦਾਂ ਨੂੰ ਤੇ ਸਿਉ ਨਾਖਾਂ ਮਿਲ ਗਈਆਂ ਪੂਰੋ ਕਸੂਰ ਮਿਲ ਗਏ ਤੇ ਆਸ਼ਕ ਲੋਕ ਇਸ਼ਕ ਬਾਜ਼ਾਂ ਰਾ ਲਿਕਾ ਅੰਦਰ ਲਿਕਾ ਆਸ਼ਕ ਲੋਕ ਜਿਹੜੇ ਰੱਬ ਤਾਲਾ ਦਾ ਤਜੱਲੀ ਵੇਖਣਗੇ ਜਮਾਲ ਵੇਖਣਗੇ ਕਮਾਲ ਵੇਖਣਗੇ ਆਬੋ ਤਾਬ ਵੇਖਣਗੇ ਤੇ ਦੂਜੀ ਵਾਰੀ ਜਦੋਂ ਤੱਕਣਗੇ ਤੇ ਜਲਵਾ ਹੋਰ ਹੋਵੇਗਾ ਗੱਲ ਨੂੰ ਸਮਝੋ ਨਹੀਂ ਮੰਦਰ ਨਹੀਂ ਤੇ ਵੇਲਾ ਵੀ ਇੱਕ ਵਾਰੀ ਤੇ ਅੰਬ ਚੂਪਿਆ ਤੇ ਅੰਬ ਦਾ ਸਵਾਦ ਆਇਆ ਦੂਜੀ ਵਾਰੀ ਅੰਬ ਚੂਪਿਆ ਤੇ ਜਾਮਨ ਦਾ ਸਵਾਦ ਆਇਆ ਤੀਜੀ ਵਾਰੀ ਉਹ ਅੰਬ ਚੂਪਿਆ ਤੇ ਨਾਰ ਦਾ ਸਵਾਦ ਆ ਅੰਬ ਉਹ ਹੀ ਰਿਹਾ ਤੇ ਸਵਾਦ ਵੱਖਰੇ ਇਸੇ ਤਰ੍ਹਾਂ ਖੁਦਾ ਉਹ ਹੀ ਰਿਹਾ ਤੇ ਜਮਾਲ ਵੱਖਰੇ ਮਰਦਾਂ ਦਾ ਨਹੀਂ ਮੰਦਰ ਨਹੀਂ ਇਸ਼ਕ ਬਾਜ਼ਾਂ ਦਾ ਲਿਕਾ ਅੰਦਰ ਲਿਕਾ ਕੀ ਵਕਤ ਕੀ ਵਕਤ ਇਹ ਵੀ ਕੰਮ ਬਹੁਤਾ ਛਿੜ ਗਿਆ ਛੇੜ ਇੰਨਾ ਗਿਆ ਉਹ ਚੀਜ਼ਾਂ ਇੰਨੀਆਂ ਇੰਨੀਆਂ ਖਿਲਰ ਗਈਆਂ ਉਹਨੂੰ ਮੈਂ ਜਿਹੜੀ ਲਿਆਇਆ ਸੋ ਲੱਭਦੀ ਨਹੀਂ ਵੀ ਕਿਤਾਬ ਵਿੱਚੋਂ ਮੋਟੀ ਗੱਲ ਯਾਦ ਰੱਖਿਓ ਜੋ ਕੁਝ ਵੀ ਅਸੀਂ ਕਰੀਏ ਇਹਦੇ ਬੈਤ ਅਤਹਾਰ ਵਾਸਤੇ ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਦੇ ਕਥਾ ਕੀ ਕਰਨਾ ਮੁਸ਼ਕਿਲ ਅਕਦਾ ਨਿੰਦਾ ਇਸ ਵਾਸਤੇ ਉਹਨਾਂ ਲੋਕਾਂ ਦੀ ਸੋਭਤ 'ਚ ਬੈਠਿਓ ਦਰਦ ਵਾਲੇ ਇਸ਼ਕ ਵਾਲੇ ਹੈ ਜੋ ਹਰ ਚੀਜ਼ ਲੁਟਾ ਦੇ ਇਸ਼ਕ ਵਾਲੇ ਹੈ ਜੋ ਹਰ ਚੀਜ਼ ਲੁਟਾ ਦੇਤੇ ਹੈ ਅੱਲਾ ਦੀ ਮੁਹੱਬਤ ਦੇ ਰਾਹ ਦੇ ਵਿੱਚ ਜੋ ਕੁਛ ਵੀ ਹੋ ਸਕੇ ਕਰੀਏ ਫਿਰ ਵੀ ਘੱਟ ਹੀ ਰਿਹਾ ਪੂਰੀ ਤਿਆਰੀ ਨਾਲ ਇਨਸ਼ਾਅੱਲਾ ਦਿਲ 'ਚ ਕਰਦਾ ਪਰ ਉਹ ਮੇਰੇ ਵਿੱਚ ਇੰਨੀ ਗੱਲ ਨਹੀਂ ਪਈ ਇਸ ਵੇਲੇ ਬਣਦੀ ਮੇਰੇ ਕੋਲੋਂ ਅਤੇ ਵਕਤ ਵੀ ਨਾਲੇ ਹੋ ਗਿਆ ਆਓ ਕਾਕਾ ਜੀ ਇਹ ਕਿੰਨਾ ਪੜ੍ਹਿਆ ਜੀ 94,000 ਇਹ ਬਈ 94,000 ਵਾਰੀ ਕਲਮਾ ਸ਼ਰੀਫ ਪੜ੍ਹਿਆ ਅਤੇ ਲਿਖਿਆ ਹੋਇਆ ਬਈ 72,000 ਵਾਰੀ ਜੇ ਪੜ੍ਹ ਕੇ ਕੀ ਵਕਤ ਜੀ ਤਾਂ 5 ਮਿੰਟ ਘੱਟ ਇੱਕ 72,000 ਵਾਰੀ ਬਾਬੇ ਜੀ ਅੰਦਰ ਲਿਆਂਦੇ ਨੇ ਅਸਾਂ ਪੜ੍ਹਿਆ ਅਤੇ ਬਾਬਾ ਜੀ ਤਾਮੀ ਲੈਂਦੇ ਲੈ ਲੈ ਲਓ ਵਾਕਿਆ ਮਜਲਿਸ ਦੇ ਵਿੱਚ ਗਏ ਤੇ ਖਤਮ ਹੁੰਦਾ ਸੀ ਪਿਆ ਤੇ ਉਹਨੂੰ ਅੱਲਾ ਤਬਾਰਕ ਵਾ ਤਾਲਾ ਨੇ ਇਲਮੇ ਕਸ਼ਫ ਬਾਤਨੀ ਤੌਰ ਤੇ ਲੜਕੇ ਨੂੰ ਅਤਾ ਫਰਮਾਇਆ ਸੀ ਬਾਦੇ ਲੋਕ ਆਉਂਦੇ ਨੇ ਜੀ ਅਸੀਂ ਆਉਣੀਆਂ ਨਹੀਂ ਮਿਹਨਤ ਤਾਂ ਕਰਨੇ ਸਾਨੂੰ ਨਹੀਂ ਹੋਇਆ ਤੁਸੀਂ ਆਉਂਦੇ ਉਹਨੂੰ ਫਰਮਾਇਆ ਸੀ ਇਹ ਕੀ ਗੱਲ ਹੈ ਕਿਸੇ ਵੇਲੇ ਬੰਦਾ ਆਪਣੇ ਘਰ ਆਉਂਦਾ ਯਾਰ ਇਹ ਕੋਪ ਪਾ ਕੇ ਲਿਆਵੇਂ ਨਾ ਗਰਮ ਚਾਹ ਅਤੇ ਕੋਪ ਨਹੀਂ ਲੱਗਦਾ ਅਤੇ ਕੀ ਆਖੀਦਾ ਪਹਿਲਾਂ ਮੁੜ ਜਾ ਟੀ ਪਾ ਲਿਆ ਇਹ ਗਰਮ ਵਾਲੇ ਨਹੀਂ ਉਹ ਬਣੇ ਹੋਏ ਪਰ ਗੱਲ ਕੀ ਇਹ ਹੈ ਘਰ ਵਾਲਿਆਂ ਦੀ ਮਰਜ਼ੀ ਕਦੇ ਆਉਂਦੇ ਹਾਂ ਕੋਪ ਤੇ ਹੋਰ ਸ਼ਾਇਦ ਨਹੀਂ ਲੱਭਦੀ ਤੇ ਲੱਸੀ ਠੰਡੀ ਪੀਣੀ ਹੈ ਮੁੜ ਜੀ ਕੋਪ ਵਿੱਚ ਪਾ ਲਿਆ ਦੋ ਚਾਰ ਵੱਧ ਪੀ ਲਾਂਗੇ ਇਹ ਘਰ ਵਾਲਿਆਂ ਦੀ ਮਰਜ਼ੀ ਹੈ ਸੁਭਾਨ ਅੱਲਾ ਇੱਕ ਜਾਨਵਰ ਛੋਟਾ ਜਿਹਾ ਰਾਤ ਨੂੰ ਉਡਾਰੀਆਂ ਮਾਰਦਾ ਹੈ ਜਿਹਨੂੰ ਟਟੈਣਾ ਆਉਂਦੇ ਨੇ ਮੀਆਂ ਜੀ ਨੇ ਬਾਅਦ ਵਿੱਚ ਫਰਮਾਇਆ
ਜਿਹੜੇ ਦਿਲ ਵਾਲੇ ਅਵਲ ਸਾਰੇ ਦਿਲ ਵਾਲੇ ਜੀ ਵੀ ਬਾਅਦ ਉੱਥੇ ਦਿਲ ਦੇ ਬੋਰੀਆਂ ਧਰੀਆਂ ਜਾਂਦੀਆਂ ਕਾਰੋਬਾਰ ਦੀਆਂ ਕਿਰਮ ਕੇ ਸ਼ਬ ਫਰੋਜ਼ ਉਹ ਰਾਤੀ ਚਮਕਣ ਵਾਲਿਆ ਡਲਕਾਂ ਮਾਰਨ ਵਾਲਿਆ ਕੀੜਿਆ ਯਾਰ ਤੂੰ ਦਿਨੇ ਕਿਉਂ ਨੀ ਲੱਭਦਾ ਦਿਨੇ ਕਿਉਂ ਨੀ ਲੱਭਦਾ ਨਾਲੇ ਤੁਹਾਡਾ ਘਰ ਕਿੱਥੇ ਵੀ ਜਿਹਨਾਂ ਤੇ ਖੁਦਾ ਏਡਾ ਰਾਜ਼ੀ ਹੋਇਆ ਆਖਣ ਲਗਾ ਸ਼ਰਮਦਿਆਂ ਮਾਰਿਆ ਗੱਲ ਨੀ ਮੂੰਹ ਨਿਕਲਦੀ ਉਹਦਾ ਕਰਮ ਹੁੰਦਾ ਤੇ ਸਾਡੀ ਸ਼ਰਮ ਹੈ ਮੈਂ ਕੀ ਦੱਸਾਂ ਕਿੱਥੇ ਰਹਿੰਦੇ ਹਾਂ ਮੈਂ ਇੱਕ ਗੋਹੇ ਦਾ ਕੀ ਜਾਵਾਂ ਕਿੱਥੇ ਬੁੱਢੀਆਂ ਗੋਹਾ ਥੱਪਦੀਆਂ ਹੋਣਗੀਆਂ ਤੇ ਆਣ ਕੇ ਉੱਥੇ ਵੇਖੀ ਸੁਭਾਨ ਅੱਲਾਹ ਦੋ ਮਸਲੇ ਸਮਝਾਉਣੇ ਨੇ ਬਾਰੀ ਤਾਲਾ ਦੀ ਨਜ਼ਰੇ ਅਨਾਇਤ ਹੋ ਜਾਏ ਸੁਭਾਨ ਅੱਲਾਹ ਨਜ਼ਰੇ ਅਨਾਇਤ ਹੋ ਜਾਏ ਤੇ ਗੋਹੇ ਦੇ ਕੀੜੇ ਨੂੰ ਆਬੋ ਤਾਬ ਚਮਕ ਧਮਕ ਤੇ ਰੋਸ਼ਨੀ ਅਤਾ ਫਰਵਾ ਦੇ ਨਾ ਹੋਵੇ ਤੇ ਹਜ਼ੂਰ ਦੀ ਕੰਧ ਨਾਲ ਕੰਧ ਹੋਵੇ ਤੇ ਚਾਚਾ ਹੋਵੇ ਥਕਾ ਤੇ ਖੁਦਾ ਤਾਲਾ ਚੁੱਕ ਕੇ ਦੋ ਤੁਰ ਜਿਹੜੇ ਵਾਹ ਵਾਹ ਅਬਸ਼ ਵਿੱਚੋਂ ਆਵੇ ਤੇ ਸੁਭਾਵੀ ਬਣ ਜਾਏ ਰੂਮ ਵਿੱਚੋਂ ਆਵੇ ਸੁਹੈਬ ਤੇ ਸੁਭਾਵੀ ਬਣ ਜਾਏ ਜੇ ਖਾ ਕੇ ਮੱਕਾ ਅਬੂ ਜਹਲ ਨੀਚੇ ਬੂ ਲਜਬੀ ਮੱਕੇ ਸ਼ਰੀਫ ਦੀ ਮਿੱਟੀ ਚੋਂ ਅਬੂ ਜਹਲ ਤੇ ਅਬੂ ਲਾਬ ਬਣਨੇ ਸਨ ਇਹ ਮਾਲਕ ਦੀ ਮਰਜ਼ੀ ਹੈ ਜਿਹਨੂੰ ਚਾਹੇ ਜੋ ਚਾਹੇ ਜਿੰਨਾ ਚਾਹੇ ਜਿੱਥੇ ਚਾਹੇ ਤਾਂ ਫਿਰ ਇੱਕ ਗੱਲ ਦੇ ਤੁਹਾਨੂੰ ਦੱਸ ਛੱਡੀਏ ਵੀ ਅੱਲਾ ਦੀ ਮਰਜ਼ੀ ਦੂਜੀ ਗੱਲ ਇਹ ਵੀ ਉਹਨੂੰ ਪੁੱਛਿਆ ਵੀ ਤੂੰ ਜਿਹਨੇ ਕਿਉਂ ਨੀ ਚਮਕਦਾ ਆਖਣ ਲੱਗਾ ਵੀ ਤੂੰ ਵੀ ਪੜ੍ਹਿਆ ਲਿਖਿਆ ਤੈਨੂੰ ਨਹੀਂ ਸਮਝ ਆਈ ਇਹ ਜਿਹੜਾ ਤੂੰ ਆਲਮਾਂ ਦੇ ਸਾਹਮਣੇ ਬਜ਼ੁਰਗਾਂ ਦੇ ਸਾਹਮਣੇ ਵੱਡੇ ਵੱਡੇ ਦੇ ਸਾਹਮਣੇ ਆਪਣੀ ਅੰਗਰੇਜ਼ੀ ਮਾਰਨੋ ਤੇ ਫਾਰਸੀ ਅਰਬੀ ਉਰਦੂ ਦੱਸਣੋ ਨਹੀਂ ਮੁੜਦਾ ਤੇਰੀ ਫਿਰ ਮਤ ਮਾਰੀ ਤੈਨੂੰ ਕੌਣ ਸਮਝਾਏ ਉਹ ਜਿਹਨੇ ਸੂਰਜ ਚੜਿਆ ਹੁੰਦਾ ਮੈਨੂੰ ਚਮਕਦਿਆਂ ਸ਼ਰਮ ਆਉਂਦੀ ਇਸ ਵੇਲੇ ਵੱਡਿਆਂ ਦੇ ਸਾਹਮਣੇ ਗੱਲ ਕਰਨੀ ਤੇ ਆਬੋ ਤਾਪ ਤੇ ਚਮਕ ਧਮਕ ਦੱਸਣੀ ਹਮਾਕਲ ਤੇ ਇਸ ਵੇਲੇ ਨਹੀਂ ਮੈਂ ਚਮਕਦਾ ਚਮਕ ਤੇ ਮੇਰੇ ਵਿੱਚ ਹੁੰਦੀ ਹੈ ਉਸ ਵੇਲੇ ਵੀ ਹੈ ਇਹ ਦੋ ਗੱਲਾਂ ਯਾਰ ਬਜ਼ੁਰਗਾਂ ਦੇ ਸਾਹਮਣੇ ਮਿਟ ਜਾ ਤੇ ਅਤਾ ਲਾਈ ਤੇ ਨਜ਼ਰ ਰੱਖ ਭਾਵੇਂ ਗੋਹੇ ਦਾ ਕੀੜਾ ਡਰੀ ਨਾ ਹੋਰੇ ਤੈਨੂੰ ਵੀ ਚਮਕਾ ਛੱਡੇ ਇਹਨਾਂ ਦੇ ਇੱਕ ਅਜ਼ੀਜ਼ ਫੌਤ ਹੋ ਗਏ ਸਨ ਬਾਹਰ ਖਾਲਸ ਸਾਹਿਬ ਦੇ ਤੇ ਲਿਆ ਕੇ ਇੱਥੇ ਦਫ਼ਨ ਕਰ ਦਿੱਤੇ ਗਏ ਨੇ ਉਹਨਾਂ ਵਾਸਤੇ ਵੀ ਦੁਆ ਕਰਨੀ ਤੇ ਆਹ ਗੱਲ ਸਾਰੀ ਸੁਣਨੀ ਹੈ ਪੀਰ ਸਾਹਿਬ ਅਲੀਪੁਰ ਸ਼ਰੀਫ ਵਾਲੇ ਕਾਕਾ ਜੀ ਸਾਹਿਬ ਬਿਮਾਰ ਸਨ ਹਜ਼ੂਰ ਨੇ ਸੁਣਿਆ ਕੱਲਿਆ ਕਿ ਤੁਹਾਡੀਆਂ ਦੁਆਂ ਲੱਗਦੀਆਂ ਨੇ ਪਈਆਂ ਮੈਂ ਕਿਹਾ ਜੀ ਲੱਗਦੀਆਂ ਨੇ ਤੇ ਅਜੇ ਆਉਂਦੀਆਂ ਜੇ ਪਈਆਂ ਅੱਲਾ ਇਹਨਾਂ ਆਸਥਾਨਿਆਂ ਨੂੰ ਕਾਇਮ ਰੱਖੇ ਜਿੱਥੋਂ ਰੋਸ਼ਨੀ ਫੈਲਦੀ ਹੈ ਦੂਜਾ ਇਹ ਕਿੰਨੀ ਵਾਰੀ ਭਾਈ ਜੀ ਇੱਕ ਲੱਖ ਤੇ ਕਿੰਨੀ ਵਾਰੀ 72,000 ਵਾਰੀ ਇਹ ਨਾ ਪੜਿਆ ਤੇ ਤੁਸਾਂ 94,000 ਵਾਰੀ ਮੋਹੀਉਦੀਨ ਅਰਬੀ ਬਹੁਤ ਬੁਲੰਦ ਪਾਇਆ ਆਦਮੀ ਨੇ ਹਜ਼ੂਰ ਫਰਮਾਉਂਦੇ ਨੇ ਉੱਥੇ ਬੱਚਾ ਸੀ ਤੇ ਰੋ ਪਿਆ ਪੁੱਛਿਆ ਕਿਉਂ ਰੋਇਆ ਕਹਿੰਦਾ ਮੇਰੀ ਮਾਂ ਮੁਸ਼ਕਲ ਵਿੱਚ ਤੇ ਮੈਨੂੰ ਕਸ਼ਫ ਅੱਲਾ ਤਾਲਾ ਕੁਦਰਤੀ ਦਿੱਤਾ ਜਿਵੇਂ ਟਟਾਣੇ ਨੂੰ ਰੋਸ਼ਨੀ ਦਿੱਤੀ ਹੈ ਅੱਛਾ ਅਖੇ ਮੈਂ ਆਪਣੇ ਵਾਸਤੇ 72,000 ਵਾਰੀ ਪੜ੍ਹ ਕੇ ਤੇ ਰੱਖਿਆ ਜੀ ਇਹ ਵੀ ਨੁਕਤਾ ਯਾਦ ਰੱਖਿਓ ਜਿਸ ਤਰ੍ਹਾਂ ਬੰਦਾ ਰੱਖ ਜਾਣਾ ਰੁਪਈਏ ਦਾ ਯਾਰ ਔਖੀ ਭਾਰੀ ਵੇਲੇ ਰੱਖ ਛਾੜ ਤੇ ਉਦੋਂ ਔਖੀ ਭਾਰੀ ਵੇਲਾ ਕਿਹੜਾ ਜਦੋਂ ਖੁਦਾ ਦੇ ਸਾਹਮਣੇ ਪੇਸ਼ ਆ 72,000 ਵਾਰੀ ਹਜ਼ੂਰ ਨੇ ਪੜ੍ਹ ਕੇ ਰੱਖਿਆ ਸੀ ਜੇ ਆਉਂਦੇ ਨੇ ਮੈਂ ਤਵੱਜੋ ਕੀਤੀ ਉਹਦੀ ਮਾਂ ਨੂੰ ਸਵਾਬ ਪਹੁੰਚਾ ਦਿੱਤਾ ਤੇ ਮੁੰਡਾ ਹੱਸਣ ਲੱਗ ਪਿਆ ਆਖਣ ਕਿਉਂ ਹੱਸਿਆ ਅਗਰ ਛੁਟਕਾਰਾ ਹੋ ਗਿਆ
ਆਖਣ ਲੱਗੇ ਯਾਰ ਮੈਨੂੰ ਬੜੀ ਖੁਸ਼ੀ ਹੋਈ ਹੈ, ਨਾਲੇ ਪਤਾ ਲੱਗਿਆ ਹਦੀਸ ਸਹੀ ਹੈ, ਇਹਦੇ 'ਚ ਅਮਲ ਹੋਇਆ ਨਾ। ਅਤੇ ਦੂਜਾ ਇਹ ਵੀ ਤੈਨੂੰ ਕਸ਼ਫ ਸਹੀ ਹੈ, ਜੇ ਤੈਨੂੰ ਪਤਾ ਨਾ ਲੱਗਦਾ ਤਾਂ ਤੈਨੂੰ ਕਸ਼ਫ ਨਹੀਂ ਸੀ ਹੋਣਾ। ਕਸ਼ਫ ਨਿਸ਼ਾਨੀ ਹੈ ਪਤਾ ਲੱਗਣ ਦੀ, ਬਤਰਦਾਰ ਕਰੀ। ਸੋ ਮੈਂ ਇਹ ਕਰਨ ਲੱਗਾ ਗੱਲ, ਆਲਾ ਹਜ਼ਰਤ ਲਿਖਦੇ ਨੇ ਇੱਕ ਨੂੰ ਪਹੁੰਚਾਈਏ ਅਤੇ ਇੱਕ ਨੂੰ ਕਰੰਟ ਲੱਗੇ ਲੈਣਾ। ਬਾਹਲੇ ਲੋਕ ਫਿਰਕੇ ਇਸ ਗੱਲ ਦੇ ਕਾਇਲ ਨਹੀਂ, ਪਰ ਆਲਾ ਹਜ਼ਰਤ ਇੱਕ ਆਪਣੇ ਵਕਤ ਦੇ ਅਜ਼ੀਮ ਦਰਜਤ ਇੱਕ ਇਮਾਮ ਦੀ ਹਸੀਅਤ ਹੈ। ਦੇਖਦੇ ਨੀ ਇੱਕ ਨੂੰ ਕਰੰਟ ਲੱਗੇ, ਬੁੱਢੀ ਗਈ ਜਾ ਕੇ ਜੱਫਾ ਮਾਰ ਲਿਆ ਦਰੇਕ ਨਾਲ, ਉਹਨੂੰ ਵੀ ਲੱਗੀ। ਇੱਕ ਮੁੰਡਾ ਆਇਆ ਉਹਨੇ ਬੇਬੇ ਨੂੰ ਫੜ ਲਿਆ, ਉਹਨੂੰ ਵੀ ਲੱਗੀ। ਆਂਦੇ ਕਦੇ ਸਾਰਾ ਮਹੱਲਾ ਇੰਝ ਕਰਦਾ ਜਾਂਦਾ, ਮਹੱਲਾ ਹੀ ਸੌਂ ਜਾਣਾ ਸੀ। ਇਸੇ ਤਰ੍ਹਾਂ ਅੱਲਾ ਦੀ ਵੱਲ ਰਹਿਮਤ ਸ਼ਾਮਲ ਹਾਲ ਕਰਕੇ ਸਵਾਬ ਦੇ ਜਿਹੜੇ ਵੇਲੇ ਕਰੰਟ ਛੱਡੀ ਜਾਂਦੀ ਹੈ, ਕਦੇ ਸਾਰੀ ਕਾਇਨਾਤ ਦਰਦੋ ਸਮਾਂ ਦੇ ਉੱਤੇ ਵਾਸਤੇ ਤਕਸੀਮ ਕੀਤੀ ਜਾਏ, ਹਰ ਇੱਕ ਨੂੰ ਲੈ ਜਾਏ। ਇਸ ਵਾਸਤੇ ਇੱਕ ਨੂੰ ਪਹੁੰਚਾਈਏ ਤਾਂ ਵੀ, ਕਦੇ 10,000 ਨੂੰ ਪਹੁੰਚਾਈਏ ਤਾਂ 72,000 ਨਾਲ ਉਹਦਾ ਕੰਮ ਬਣ ਗਿਆ, ਇਹਦੇ 'ਤੇ ਕਈ 72,000 ਦੋ ਤਰੇ ਬਣ ਗਏ ਨੇ। ਇਹਦੇ ਵਾਸਤੇ ਵੀ ਦੁਆਏ ਹੋਈਏ, ਅੱਲਾ ਤਬਾਰਕ ਵਤਾਲਾ ਯਾਰ ਲਾ ਜਿਹੜਾ ਪੜ੍ਹਿਆ ਪੜ੍ਹੇ ਸਦਕਾ ਸਾਡੇ ਗੁਨਾਹ ਮਾਫ ਕਰ, ਸਾਡੇ 'ਤੇ ਰਹਿਮ ਕਰ, ਜਿਹੜੇ ਫੌਤ ਹੋ ਗਏ ਉਹਨਾਂ ਨੂੰ ਜੰਨਤ ਫਿਰਦੌਸ ਕਰ। ਸਾਰੇ ਦਾ ਸਵਾਬ ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਦੇ, ਸਾਰੀ ਉਮਰ ਦੇ ਅਫਰਾਦ ਨੂੰ ਸਵਾਬ ਪਾਉਣਾ, ਨੇਕ ਲੋਕਾਂ ਦਾ ਸਦਕਾ, ਪਾਕ ਲੋਕਾਂ ਦਾ ਸਦਕਾ, ਸਾਡੇ ਗੁਨਾਹ ਮਾਫ ਫਰਮਾ, ਮੁਸ਼ਕਲਾਂ ਆਸਾਨ ਫਰਮਾ, ਕਾਰੋਬਾਰ 'ਚ ਬਰਕਤ ਅਤਾ ਫਰਮਾ, ਬਿਮਾਰਾਂ ਨੂੰ ਸ਼ਿਫਾ ਅਤਾ ਫਰਮਾ। ਦੋ ਚੋਂ ਨੇ ਬਿਮਾਰਾਂ ਨੇ ਵੀ ਬੜਾ ਆਖਿਆ ਉਹਨਾਂ ਵਾਸਤੇ ਵੀ, ਦੋ ਚੋਂ ਮੁਕੱਦਮਿਆਂ ਵਾਸਤੇ ਸ਼ਾਇਦ ਨੇ, ਹੋਰ ਇੱਕ ਬੱਚੇ ਨੇ ਇਹਨਾਂ ਦੇ ਦੱਸਿਆ, ਇਹਨਾਂ ਵਾਸਤੇ ਸਾਰਿਆਂ ਜਿਹੜੇ ਬਿਮਾਰ ਨੇ ਹਸਪਤਾਲਾਂ 'ਚ ਪਏ ਹੋਏ। ਇੱਕ ਹੋਰ ਬੀਬੀ ਜੁਮਾ ਪੜ੍ਹਨ ਇੱਥੇ ਬਾਕਾਇਦਾ ਆਉਂਦੀ ਹੈ, ਦੋ ਤਰੇ ਦਿਹਾੜੇ ਉਹਨਾਂ 'ਤੇ ਵੀ ਬੜੇ ਲੱਗ ਗਏ ਨੇ। ਸ਼ੁਕਰੀਆ ਅੱਲਾ ਦਾ, ਕੱਲ੍ਹ ਉਹਦਾ ਬਾਪ ਘਰ ਆਇਆ, ਯਾਰ ਦਾ ਸਭ ਮਰੀਜ਼ਾਂ ਨੂੰ ਸ਼ਫਾ, ਕਾਰੋਬਾਰ ਮੱਠੇ ਨੇ ਸਭ ਦੇ ਕਾਰੋਬਾਰ 'ਚ ਬਣ, ਜਿਹੜੇ ਮੇਰੇ ਜੇ ਖਤਾ ਕਾਰਨ ਨੇ ਯਾਰ ਦਾ ਸਭ ਦੀਆਂ ਖਤਾਵਾਂ ਜਿਹਦੇ ਰਸਤੇ ਚੱਲਣੇ ਦੀ ਤੋਫੀਕ ਆ। ਮੌਲਾ ਕਰੀਮ ਮੇਰੇ ਮਾਂ ਬਾਪ ਤੇ ਜਿੰਨੇ ਇੱਥੇ ਜਮ੍ਹਾਂ ਨੇ ਜਿਹੜੇ ਬਹੁਤ ਹੋ ਗਏ ਨੇ ਜੰਨਤ ਨੂੰ ਫਿਰਦਾ, ਜਿੰਨਿਆਂ ਦੀਆਂ ਬੀਵੀਆਂ ਭੈਣਾਂ ਮਾਈਆਂ ਜਿਹੜੀਆਂ ਕੋ ਬਹੁਤ ਵੱਡੀਆਂ ਹੋਈਆਂ ਹੋਈਆਂ ਨੇ ਯਾਰ ਦਾ ਸਣੇ, ਸਾਡੇ ਘਰ ਵਾਲਿਆਂ ਦੇ ਵੀ, ਮੇਰੀ ਭੈਣ ਦੇ ਵੀ, ਮੇਰੀ ਬੀਵੀ ਦੇ ਵੀ, ਯਾ ਅੱਲਾ ਮਾਫ ਕਰ। ਤਕੱਬਰ ਮਿੰਨਾ ਇੰਨਾ ਕੌਮ ਸਮੀਉਲ ਅਲੀਮ, ਸਾਡੇ ਜੇਠ ਮੌਲਾ ਗੁਨਾਹਗਾਰ ਨਹੀਂ, ਤੇਰੇ ਜੇਠ ਬਖਸ਼ਨਹਾਰ ਨਹੀਂ, ਮਾਫ ਫਰਮਾ ਦੇ, ਰਹਿਮ ਕਰਦੇ, ਜਾਣਦੇ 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 ਮਾਫ ਕਰਦੇ। ਹਰ ਕਮਜ਼ੋਰ ਨਾਤਵਾਂ ਦੀ ਮਦਦ ਫਰਮਾ, ਜਿੰਨੇ ਲੋਕ ਇੱਕ ਦੂਸਰੇ 'ਤੇ ਜ਼ੁਲਮ 'ਤੇ ਉੱਠੇ ਹੋਏ ਨੇ, ਯਾ ਅੱਲਾ ਹਰ ਇੱਕ ਨੂੰ ਬਚਾਈ, ਹਰ ਇੱਕ ਤੋਂ ਅਗਲੇ ਵੱਧ ਤੋਂ ਬਚਾਈ, ਬੁਰੇ ਇਰਾਦਿਆਂ ਤੋਂ ਬਚਾਈ, ਯਾ ਅੱਲਾ ਨੇਕੀ ਦੀ ਤੌਫੀਕ ਪੈਦਾ ਫਰਮਾ। ਰੱਬਾ ਨਾ ਤਨਾ ਫਿ ਦੁਨੀਆ ਹਸਨਾ ਤੋਂ ਫਿ ਆਖਿਰਤ ਹੈ। ਇੱਕ ਗੱਲ ਸੁਣ ਲਓ, ਪੜ੍ਹਨ ਪੜ੍ਹਾਉਣ ਨਹੀਂ, ਅਸਲ ਗੱਲ ਤਰਲਾ ਮਿਲਦੇ, ਇਹ ਯਾਦ ਰੱਖੋ। ਲੜਕਾ ਬਾਪ ਨੂੰ ਮਨਾਉਂਦਾ, ਭਲਾ ਭਰਾ ਨੂੰ ਮਨਾਉਂਦਾ, ਚਾਚਾ ਤਾਏ ਨੂੰ ਮਨਾਉਂਦਾ, ਪਹਿਲਾਂ ਤਰਲਾ ਮਿੰਟ ਹੁੰਦਾ ਗੱਲਾਂ ਨਾਲ, ਪਹਿਲਾਂ ਗੱਲਾਂ ਹੁੰਦੀਆਂ ਜੀ, ਤਰਲਾ ਮਿੰਟ ਨਹੀਂ, ਮੇਰੇ ਮੂੰਹੋਂ ਨਿਕਲ ਗਿਆ। ਉਹ ਜਾ ਕੇ ਆਖੂ ਜੋ ਮਰਜ਼ੀ ਆਖ ਲੈ, ਕੁਝ ਨਹੀਂ ਬਣਦਾ। ਜਦੋਂ ਤਰਲਿਆਂ ਉੱਤੇ ਆਉਂਦਾ ਫਰਮਾਉਂਦੇ ਨੇ, ਜਦੋਂ ਗੱਲ ਨਾਲ ਮੈਂ ਪੂਰਾ ਨਹੀਂ ਉਤਰ ਸਕਦਾ ਤੇ ਫਿਰ ਅਥਰੂ ਕੰਮ ਕਰਦੇ। ਜਦੋਂ ਗੱਲ ਕਾਮਯਾਬ ਨਹੀਂ ਹੁੰਦੀ ਤੇ ਫਿਰ ਬਾਕੀ ਦੀ ਗੱਲ ਅੱਖ ਸੁਣਾਉਂਦੀ ਹੈ। ਤੋ ਫਰਮਾਉਂਦੇ ਨੇ ਅੱਖ ਦੀ ਖੂਹੀ ਦਾ ਪਾਣੀ ਲੱਗਿਆ, ਕਦੇ ਪੈਰੀ
ਬੰਜਰ ਰਹੀ ਨਹੀਂ, ਅੱਖ ਦੀ ਖੂਹੀ ਦਾ ਪਾਣੀ ਲੱਗਿਆ, ਕਦੇ ਕੋਈ ਪੈਲੀ ਸੁੱਕੀ ਨਹੀਂ ਰਹੀ, ਬੰਜਰ ਨਹੀਂ ਰਹੀ, ਖੂਹੇ ਨੈਣਾਂ ਦੇ ਗੇੜ ਕੇ ਦੇ ਪਾਣੀ, ਹੋਰ ਤੇਰੀ ਖੇਤੀ ਵੀ ਅੜੀ ਹੋਵੇ। ਤੋ ਇਸ ਵਾਸਤੇ ਰਾਤ ਨੂੰ ਰੋਣਾ, ਅਰਜ ਕਰਨਾ, ਅੱਜ ਹੋ ਕੇ ਕਰਨਾ। ਇੱਕ ਬੰਦਾ ਆਖਣ ਲੱਗਾ, ਮੇਰੇ ਮੁਰਸ਼ਿਦ ਨੇ ਬੜੇ ਵਜ਼ੀਫੇ ਦਿੱਤੇ, ਮੈਂ ਘਰ ਘਰ ਮਰ ਲਿੱਤਾ ਅਤੇ ਬੜਾ ਪੁਰਾਣਾ ਕਾਮਯਾਬ ਪੀਰ ਸੀ। ਆਖਣ ਲੱਗਿਆ, ਯਾਰ ਐਤਕੀ ਫਿਰ ਇਹ ਕੰਮ ਕਰ, ਟਾਈਮ ਤਾਂ ਘੁੱਟ ਕੇ ਬਣ ਲਈ ਤੇ ਪੀਰ ਜਮਾਤ ਅਲੀ ਸ਼ਾਹ ਸਾਹਿਬ ਰਹਿਮਤੁੱਲਾ ਅਲੈਹ ਸਰਕਾਰ ਵੱਡੀ ਹਜ਼ੂਰ ਦੇ ਵਾਸਤੇ ਨਾਲ ਗੱਲ ਕਰੀ, ਮੇਰੇ ਇਹ ਪੀਰ ਉਹ ਸਨ, ਟਾਈਮ ਤਾਂ ਘੁੱਟ ਕੇ ਬੰਨੀ ਤੇ ਕੁੜਤਾ ਲਾ ਕੇ ਤੇ ਮਸਾਲੇ ਤੇ ਬਹਿ ਜਾਏ ਤੇ ਦਰੂਦ ਸ਼ਰੀਫ ਕਸਰਤ ਨਾਲ ਪੜੀ ਤੇ ਇੱਕ ਪਰ ਉੱਚਾ ਰੱਖ ਕੇ ਤੇ ਇੱਕ ਨੀਵਾਂ ਕਰਕੇ ਆਉਂ ਮਸਾਲੇ ਤੇ ਬਹਿ ਜਾਏ ਤੇ ਦਿਨ ਚਾੜ ਛੱਡੀ ਆਖੀ ਹੋਰ ਨਾ ਮਾਰੀ ਸਹਿਣ ਜੋਗੇ ਨਹੀਂ ਹੋ, ਮਾਫ ਕਰ ਛੱਡ, ਜਾਣਦੇ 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 ਬਾਬਾ ਚਾਰ ਦਿਹਾੜੇ ਕਰਕੇ ਬਾਬਾ ਪਾਠ ਜਾਏ, ਜਾਣਦੇ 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 ਸਹਿਣ ਜੋਗੇ ਨਹੀਂ, ਰੋਣਾ ਦਿਲ ਦੀ ਮੈਲ ਗਵਾਵੇ ਨਾਲੇ ਵਿਛੜੇ ਯਾਰ ਮਿਲਾਵੇ, ਹਮੇਸ਼ਾ ਰੋਵਣ ਧੋਵਣ ਵਾਲਾ ਕਦੇ ਨਾ ਦੋ ਦੁੱਖ ਜਾਵੇ। ਪਿਛਲੇ ਜੁੰਮੇ ਮੈਂ ਹੀ ਕਰਸ ਕੀਤੀ ਸੀ, ਉਹ ਸਾਡਾ ਭਾਂਜਾ ਕਜ਼ਾ ਇਲਾਹੀ ਨਾਲ ਵਫਾਤ ਪਾ ਗਿਆ, ਇੰਨਾ ਲਿਲਾਹੇ ਵਾ ਇੰਨਾ ਇਲੈਹਿ ਰਾਜਿਊਨ। ਉਹਦੀ ਬਖਸ਼ਿਸ਼ ਵਾਸਤੇ ਮੇਰੇ ਸਾਰੇ ਭਰਾ ਮੇਰੇ ਬਜ਼ੁਰਗ ਦੁਆ ਕਰਨਾ। ਸੋਹਣਾ ਆਪਣੀਆਂ ਮਿਹਰਬਾਨੀਆਂ ਮੁਹੱਬਤ ਕੇ ਸਾਥ ਦਰੂਦ ਪਾਕ ਸੱਲੱਲਾਹੁ ਅਲੈਹਿ ਯਾ ਰਸੂਲ ਅੱਲਾਹ ਵਸੱਲਮ ਅਲੈਕਾ ਯਾ ਹਬੀਬ ਅੱਲਾਹ ਤੈਬਾ ਕੋ ਜਾਏ ਰਹਿਮਤ ਖੁਦਾ ਕੀ ਹੈ ਦੇਤੀ ਸਦਾਏ, ਰਹਿਮਤ ਖੁਦਾ ਕੀ ਰਹਿਮਤ ਖੁਦਾ ਕੀ ਹੈ ਦੇਤੀ ਸਦਾਏ, ਗੁਨਾਹਗਾਰ ਸੁਣ ਲੋ ਖੁਦਾਰਾ
رب کی صدائیں تیبہ کو جائیں تیبہ کو جائیں ساتھ ہو ساتھی کاش یہ سارے ساتھ ہو ساتھی کاش یہ سارے تیبہ نگر کے دیکھے نظارے تیبہ نگر کے دیکھے نظارے اللہ کرے جلد لمحے وہ آئیں تیبہ کو جائیں تیبہ کو جائیں در ہے وہ ساری خدائی سے بہتر در ہے وہ ساری خدائی سے بہتر گدائی نبی کی ہے شاہی سے بہتر گدائی نبی کی ہے شاہی سے بہتر آو درودوں کے گجرے بنائیں تیبہ کو جائیں تیبہ کو جائیں مل کر یہ مانگو سارے دعائیں تیبہ کو جائیں تیبہ کو جائیں وہ دل ہی کیا کہ جس میں سمو ہوتا مجھ کو تقدیر نے اس دار میں لکھا ہوتا مجھ کو تقدیر نے اس دار میں لکھا ہوتا باتیں سنتا میں کبھی پوچھتا باتیں سنتا میں کبھی پوچھتا ملی ان کے آپ کے سامنے اصحاب میں بیٹھا ہوتا آپ کے سامنے اصحاب میں بیٹھا ہوتا کاش وہ چہرہ میری آنکھ نے دیکھا ہوتا ہر سیادار میں سورج حدیث کی ہر سیادار میں سورج حدیث کی وہ نیا تے تو زمانے میں اندھیرا ہوتا وہ نیا تے تو زمانے میں اندھیرا ہوتا مجھ کو تقدیر میں
دار میں لکھا ہوتا، فخری جب مسجد نبوی میں حضالی ہوتی، فخری جب مسجد نبوی میں حضالی ہوتی، میں مدینے سے گزرتا ہوا جو کا ہوتا، میں مدینے سے گزرتا ہوا جو کا ہوتا، کاش وہ چہرہ میری دیکھا ہوتا، مجھ کو تقدیر نے اس دار میں لکھا ہوتا. علام شیف ایک مرتبہ محمد اللہ علیہ وسلم نے ہماری قوم دیکھنا سر تم تک ان ساتھ دینا ہم در آلی مارد بر دعا دینا آمین. درود شیف ایک مرتبہ محمد اللہ علیہ وسلم نے ہماری قوم دیکھنا سر تم تک ان ساتھ دینا ہم در آلی مارد بر دعا دینا آمین. سورة علام نشرہ ایک مرتبہ علام نشرہ محمد اللہ علیہ وسلم دو مرتبہ علام شریف ایک مرتبہ الحمد للہ شریف ایک مرتبہ کلمہ تمجید دو مرتبہ سبحان اللہ والحمد للہ ولا الہ الا اللہ ولا حول ولا قوۃ الا بالله العلی العظیم، سبحان اللہ والحمد للہ ولا الہ الا اللہ ولا حول ولا قوۃ الا بالله العلی العظیم. درود شریف ایک مرتبہ یا اللہ یا عزیز یا وہاب یا کریم یا حی یا قیوم حسبی اللہ نعم الوکیل نعم المولا و نعم النصیر، اللہم یا قاضی الحاجات یا دافع البلیات یا حل المشکلات یا غافی المهمات یا شافی الامراض یا منزل البرکات یا رافع الدرجات یا مسبب الاسباب یا مجیب الدعوات یا امان الخائفین یا خیر الناصرین یا دلیل المتحیرین یا غیاث المستغیثین اغثنا یا مفرح المخذولین، رب انی مغلوب فانتصر، یا اللہ یا رحمان یا رحیم برحمتک یا ارحم الراحمین. ذات پاک کبریا کے واسطے ہو جناب عزت الورا کے واسطے ذکر و فکر کو شوق اپنا عطا کر دے ہمیں در پہ حضرت التجا کے واسطے بہدم کو مقام صدقہ مولا کریم حضرت صدیق اکبر پر ضیاء کے واسطے نور عرفات ہمارے جان دل مامور کا راجہ سلمان فرض باسوا کے واسطے حوض محبت ذکر تیرا اور دل میں حوض رزت قاسم امیت کیا کے واسطے تو ہی تو نظر میں جس طرح وڈین کا جعفر صادق شہزت کا صفا کے واسطے الفت دنیا دو سے ہمیں یا رب نجات باز انعام دار و شدا کے واسطے فرقہ درویشی کا یارہ ہمارا زب تمل حسن ارکانی پر لگا کے واسطے نفس و شیطان کے فریبوں سے محفوظ رب بلی فریمت پیشوا کے واسطے سبری جی کو بکر صدقتہ تیری بدکارتہ یو سمدانی بیرہ صاحب کے واسطے بیرہ کم سے میری
دی کشتی کو کنارے پہ لگا دگش دوانی رہنما کے واسطے دولت رفاضی کر ہم کو مالا مال کا راجہ رفیقتا شنا کے واسطے اپنی تاج میں شان نیازی کر تاج محمود مرد باسوا کے واسطے ساتھیان فکر کے زور باز بھی ہمیشہ علی رام اتنی صاحب حیا کے واسطے اتبا سنت الورا میں دیکھ مال سے بابا سماسی پارسا کے واسطے من کشے وا سروت مچو ملاقات میں حاجہ میرے کلال چھلکا کے واسطے نقش دل پر میں نام کا دس آپ کا نقش بندے بادشاہ مشکل کشا کے واسطے کیونکہ پرواز والا مقام کی طرف شاء اللہ دن شاد کیا کے واسطے یو سے مخصوص سے دائم رحم کی نازتی یو کو بچر ہی باہدا کے واسطے قائد نفس سرکش سرتاب سے ازاد کر اجر ار تاجی اولیاء کے واسطے زور دت کو اور سب رضا سے کام اجازت محمد مقتدا کے واسطے اپنے ذوق شوق سے سینا میرا ممول کر اجم کنگی مرد رضا کے واسطے ہم کا دل شاہ درجہ بقا بالله کا شاہ بک بالله شاہ اولیاء کے واسطے او ہمیشہ ہم کو تیرے در کی درشن دی شاہ درش محمد مقتدا کے واسطے تابع سنت رحم جب تک بندن میں جانا ہے شہ سر اندیم جد رہنما کے واسطے ارتا سے خدا مسوم مرما فدرا کا جمع سوم شاہ کرما کے واسطے یا الہی وقت رلتا تو بلا رجت اللہ صاحب جود ہوتا کے واسطے خواستان دنہ دنہ کی شرار سے بچا زتیا جاز بیر رہنما کے واسطے کرم شر